कोक वगैरह रिफ्रेशमेंट ਤੇ ਛੋਟਾ ਜਿਹਾ ਫ੍ਰਿਜ ਵੀ ਹੈਗਾ ਵਾ। ਬਾਲਕਨੀ ਜੀ ਬਣੀ ਦੀ ਦੇਖੀਏ ਖੋਲ ਕੇ ਕਿਆ ਵਿਊ ਆਉਂਦਾ। ਲਓ ਜੀ ਵਾਹ, ਬਾਲਕਨੀ 'ਚ ਆ ਕੇ ਵੀ ਦੇਖੋ ਦੂਰ ਦੂਰ ਤੱਕ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਹੇ ਗਾਇਜ਼, ਦਿਸ ਇਜ਼ ਅਮਿਤ ਬੱਬਰ ਐਂਡ ਆਮ ਬੈਕ ਵਿਦ ਅਨਦਰ ਵੀਡੀਓ। ਹੋ ਕਰਦਾ ਗਾਇਜ਼ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋ ਗਏ। ਨਵਾਂ ਦਿਨ ਤੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਗਾਇਜ਼। ਹਾਜ਼ਰ ਹੋ ਚੁੱਕਿਆ ਗਾਇਜ਼ ਇੱਕ ਬਹੁਤ ਹੀ ਪਿਆਰਾ ਤੇ ਬਹੁਤ ਹੀ ਵਧੀਆ ਵਲੌਗ ਤੁਹਾਡੇ ਲਈ ਲੈ ਕੇ ਸਾਡੇ ਪਠਾਨਕੋਟ ਦੇ ਨੀਅਰ ਬਾਏ ਬਹੁਤ ਹੀ ਪਿਆਰੀ ਲੋਕੇਸ਼ਨ ਆਪਾਂ ਫਾਈਂਡ ਆਊਟ ਕੀਤੀ ਹੈਗੀ ਹੈ ਤੇ ਅੱਜ ਅਸੀਂ ਤੁਹਾਨੂੰ ਉਹਦਾ ਟੂਰ ਦੇਵਾਂਗੇ। ਬਹੁਤ ਹੀ ਪਿਆਰਾ ਰਿਜ਼ੋਰਟ ਹੈਗਾ ਵਾ, ਠੀਕ ਹੈ ਜੀ, ਫਾਰਮ ਹਾਊਸ ਕਹਿ ਸਕਦੇ ਹੋ। ਤੇ ਪਿੰਡੂ ਪਠਾਨਕੋਟ ਤੋਂ ਮੈਨੂੰ ਲੱਗਦਾ ਕਿ 16-17 ਕਿਲੋਮੀਟਰ ਹੋਊਗਾ। ਹਾਂਜੀ ਹਾਂਜੀ, 17-18 ਹੋਏਗਾ, ਬਾਅਦ ਤੋਂ ਇਸ ਤੋਂ ਉੱਪਰ ਨਹੀਂ ਹੋਏਗਾ। ਹਾਂ 18 ਜਾਂ 19, 17-18 ਫਿਰ ਠੀਕ ਹੈਗਾ। ਤੇ ਇਹ ਪਿੰਟੂ ਸਾਨੂੰ ਪੂਰੀ ਲੋਕੇਸ਼ਨ ਘੁਮਾਏਗਾ ਕਿਉਂਕਿ ਇਹ ਪਹਿਲਾਂ ਆ ਚੁੱਕਿਆ ਹੋਇਆ। ਤੂੰ ਆ ਗਿਆ ਨਾ ਪਹਿਲਾਂ? ਹਾਂਜੀ ਹਾਂਜੀ, ਪਹਿਲੇ ਆਇਆ ਜਾ। ਤੇ ਬਹੁਤ ਵਧੀਆ ਲੋਕੇਸ਼ਨ ਹੈ। ਬਹੁਤ ਵਧੀਆ, ਬਹੁਤ ਵਧੀਆ, ਬਸ ਵਧੀਆ ਨਜ਼ਾਰੇ ਆਣਗੇ ਜਾ ਕੇ ਨਜ਼ਾਰਾ। 500 ਕਿਲੋਮੀਟਰ ਢਾਂਗੂ ਸਰਾਹ ਤੋਂ ਹੈ ਇਹ ਲੋਕੇਸ਼ਨ ਤੇ ਇਹ ਤੁਸੀਂ ਦੇਖ ਲਓ ਕਿ ਆਪਾਂ ਇਧਰਲੀ ਸਾਈਡ ਤੋਂ ਆਏ ਹੈਗੇ ਆ ਤੇ ਇੱਧਰ ਆਪਾਂ ਜਾਣਾ ਹੈਗਾ ਵਾ। ਦੂਰੋਂ ਦਿਖਾਉਣਾ ਥੋੜ੍ਹਾ ਜਿਹਾ ਤੁਹਾਨੂੰ ਮੈਂ ਨਾ, ਇਹ ਇੱਕ ਆਹ ਰਸਤਾ ਚੱਲ ਜਾਂਦਾ ਦਲੋਜੀ ਨੂੰ, ਇਹ ਪਠਾਨਕੋਟ ਤੋਂ ਆਇਆ ਇਹ ਦਲੋਜੀ ਨੂੰ ਚੱਲ ਜਾਂਦਾ ਤੇ ਆਹ ਰਸਤਾ ਜੇ, ਠੀਕ ਹੈ। ਤੇ ਡਿਟੇਲ 'ਚ ਗੱਲ ਕਰਾਂਗੇ ਸਾਰੀ ਕਿ ਬੁਕਿੰਗ ਪ੍ਰਾਈਸ ਕੀ ਹੈਗਾ ਵਾ, ਕਦੋਂ ਆਪਾਂ ਆ ਸਕਦੇ ਹਾਂ ਕਦੋਂ ਨਹੀਂ ਆ ਸਕਦੇ, ਹੈ ਨਾ, ਸਾਰੀ ਡਿਟੇਲ 'ਚ ਗੱਲ ਕਰਾਂਗੇ। ਤੇ ਆਹ ਵੈ ਜੀ ਉੱਪਰੋਂ ਦੀ ਥੱਲੇ ਜਾਣਾ ਹੈਗਾ ਆਪਾਂ ਤੇ ਚੱਲਦੇ ਹਾਂ। ਪਿੰਡੂ ਆ ਰਿਹਾ ਜੀ ਸਕੂਟੀ ਲੈ ਕੇ ਸਾਡੀ, ਚਲੋ। ਡਾਕਣ ਹਾਂਜੀ। ਤੇ ਗਾਈਜ਼ ਤੁਸੀਂ ਦੇਖ ਲਓ ਕਿੰਨੀ ਵਧੀਆ ਜਗ੍ਹਾ ਦੇ ਉੱਤੇ, ਪੀਸ ਵਾਲੀ ਜਗ੍ਹਾ ਦੇ ਉੱਤੇ ਬਣਿਆ। ਇੱਧਰੋਂ ਆਪਾਂ ਆਏ ਹੈਗੇ ਹਾਂ, ਠੀਕ ਹੈ ਜੀ, ਇਹ ਰਸਤਾ ਜੀ ਗਾਈਜ਼, ਆਪਾਂ ਲੋਕੇਸ਼ਨ 'ਤੇ ਪਹੁੰਚ ਚੁੱਕੇ ਹਾਂ ਆਪਣੀ। ਇਹ ਮੈਂ ਰਸਤਾ ਆਪੇ ਲਿਆ, ਇਹ ਤਾਂ ਘੁੰਮ ਕੇ ਆ ਸਕਦੇ ਹੈਗੇ ਹਾਂ, ਮੈਂ ਇੱਥੋਂ ਆ ਰਿਹਾ ਹੈਗਾ। ਗਾਈਜ਼ ਇਹ ਐਂਟਰੀ 'ਤੇ ਤੁਸੀਂ ਦੇਖ ਹੀ ਲਓ ਕਿ ਕਿੰਨਾ ਸੋਹਣਾ ਲੱਗਦਾ ਹੈ, ਪੂਰਾ ਜੰਗਲ ਦੇ ਵਿੱਚ ਹੀ ਬਣਿਆ ਜੀ। ਰੂਮ ਇੱਕ ਭਾਈ ਨੇ ਓਪਨ ਕੀਤਾ ਤੇ ਤੁਸੀਂ ਦੇਖੋ ਅੰਦਰੋਂ, ਤੁਹਾਨੂੰ ਰੂਮ ਦਿਖਾਉਂਦੇ ਹੈਗੇ ਆ। ਇਹ ਦੇਖੋ ਵਾਹ, ਇੱਕ ਛੋਟਾ ਜਿਹਾ ਕੰਪੈਕਟ ਰੂਮ ਹੈਗਾ। ਇਹ ਨਾਲ ਹੀ ਅੰਦਰ ਰੂਮ ਆ ਭਾਜੀ? ਹਾਂਜੀ ਹਾਂਜੀ ਸਰ ਜੀ। ਅੱਛਾ, ਇਹ ਰੂਮ ਇੱਕ ਹੋ ਗਿਆ, ਨਾਲ ਹੀ ਦੂਜਾ ਰੂਮ? ਹਾਂ ਸਰ, ਹਮ ਜੁਆਇੰਟ ਫਲੋਰ ਦੇ ਦੇ। ਅੱਛਾ ਜੁਆਇੰਟ, ਠੀਕ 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 ਠੀਕ। ਗਾਈਜ਼ ਇਹ ਤੁਸੀਂ ਦੇਖ ਲਓ ਕਿੰਨਾ ਪਿਆਰਾ ਰੂਮ ਇਹਨਾਂ ਨੇ ਡੈਕੋਰੇਟ ਕੀਤਾ ਦਾ ਹੈਗਾ ਵਾ। ਵਾਹ ਵੀ ਵਾਹ, ਨਜ਼ਾਰਾ। ਇਹ ਵਾਸ਼ਰੂਮ ਹੈਗਾ ਵਾ, ਤੁਸੀਂ ਦੇਖ ਲਓ। ਕੋਕ ਵਗੈਰਾ ਰਿਫਰੈਸ਼ਮੈਂਟ ਤੇ ਛੋਟਾ ਜਿਹਾ ਫਰਿੱਜ ਵੀ ਹੈਗਾ ਵਾ। ਇਹ ਸਾਰੇ ਪੇਡ ਹੋਣਗੇ, ਰੂਮ ਚਾਰਜਸ ਅਲੱਗ ਹੋਣਗੇ ਤੇ ਜਿੰਨੇ ਅਸੀਂ ਮਤਲਬ ਕਿ ਚੀਜ਼ਾਂ ਖਾਵਾਂ ਪੀਵਾਂਗੇ ਯੂਜ਼ ਕਰਾਂਗੇ ਉਹਦੇ ਚਾਰਜਸ ਅਲੱਗ ਹੋਣਗੇ।
ਆਹ ਦੇਖੋ ਬਾਹਰ ਆਉਂਦੇ ਸਾਰ ਹੀ ਇੱਧਰ ਜੰਗਲ ਗਾਈਜ਼ ਇਹ ਬਹੁਤ ਵਧੀਆ ਜਗ੍ਹਾ ਦੇ ਉੱਤੇ ਬਣਦਾ ਹੈਗਾ ਵਾ ਅਤੇ ਇਹ ਦੋ ਕਮਰੇ ਥੱਲੇ ਹੈਗੇ ਤੁਹਾਨੂੰ ਦਿਖਾ ਦਿੱਤੇ ਹੈਗੇ ਅਤੇ ਹੁਣ ਆਪਾਂ ਜਾ ਰਹੇ ਹੈਗੇ ਹਾਂ ਉੱਪਰ ਇੱਧਰੋਂ ਚਲੋ ਗਾਈਜ਼ ਇਹ ਦੇਖੋ ਕਿੰਨਾ ਪਿਆਰਾ ਲੱਗਦਾ ਹੈਗਾ ਵਾ ਇੱਥੇ ਕੈਂਪਿੰਗ ਵਗੈਰਾ ਵੀ ਕਰ ਸਕਦੇ ਹੈਗੇ ਜੇ ਤੁਸੀਂ ਚਾਹੋ ਤਾਂ ਕੋਈ ਮਨਾਈ ਨਹੀਂ ਹੈਗੀ ਕਿਸੇ ਚੀਜ਼ ਵੱਲੋਂ ਬਹੁਤ ਵਧੀਆ ਦੋ ਰੂਮ ਥੱਲੇ ਦੋ ਉੱਪਰ ਇਹ ਕਰਨ ਲੱਗੇ ਆਪਾਂ ਰੂਮ 'ਚ ਐਂਟਰੀ ਅਤੇ ਰੂਮ ਦੇਖੋ ਕਿੰਨਾ ਸੋਹਣਾ ਸਜਾਇਆ ਜੇ ਬਹੁਤ ਵਧੀਆ ਜੇ ਬਹੁਤ ਵਧੀਆ ਰੂਮ ਬਹੁਤ ਵਧੀਆ ਰੂਮ ਬਹੁਤ ਵਧੀਆ ਫੀਲ ਆਉਂਦਾ ਗਾਈਜ਼ ਰੂਮ 'ਚ ਐਂਟਰ ਕਰਦੇ ਹੀ ਫਰਿੱਜ ਵਗੈਰਾ ਰੱਖਿਆ ਫਰਿੱਜ 'ਚ ਹੈ ਕੁਛ ਲਾਏ ਦਾ ਭਾਜੀ ਨੇ ਉਹੀ ਕੋਲਡ ਡਰਿੰਕ ਲਾਈ ਦੀਆਂ ਠੰਡੀਆਂ ਠੰਡੀਆਂ ਇਹ ਬੈਡ ਨੂੰ ਚੇਅਰਸ ਵਗੈਰਾ ਲਗਾਈ ਦੀਆਂ ਨੇ ਮੈਂ ਕਹਿੰਦਾ ਕਿ ਪੂਰੀ ਇੱਕ ਫੈਮਿਲੀ ਆ ਕੇ ਇੱਥੇ ਬੁੱਕ ਕਰ ਸਕਦੇ ਹੈਗੇ ਜਾਂ ਫਿਰ 5-10 ਫਰੈਂਡ ਆ ਕੇ ਇੱਥੇ 4 ਕਮਰੇ ਹੈਗੇ ਆਰਾਮ ਨਾਲ ਰਹਿ ਸਕਦੇ ਹੈਗੇ ਇੰਜੋਇਮੈਂਟ ਕਰ ਸਕਦੇ ਹੈਗੇ ਅਤੇ ਇੱਧਰ ਬਾਲਕਨੀ ਜੀ ਬਣੀ ਦੀ ਹੈਗੀ ਦੇਖੀਏ ਖੋਲ੍ਹ ਕੇ ਕਿਆ ਵਿਊ ਆਉਂਦਾ ਲਓ ਜੀ ਵਾਹ ਬਾਲਕਨੀ 'ਚ ਆ ਕੇ ਵੀ ਦੇਖੋ ਦੂਰ ਦੂਰ ਤੱਕ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਬਹੁਤ ਹੀ ਵਧੀਆ ਜਗ੍ਹਾ ਦੇ ਉੱਤੇ ਭਾਜੀ ਉਹਨਾਂ ਨੇ ਇਹ ਬਣਾਇਆ ਦਾ ਹੈਗਾ ਵਾ ਆਪਣਾ ਫਾਰਮ ਹਾਊਸ ਕਹਿ ਸਕਦੇ ਹੋ ਤੁਸੀਂ ਇਹਨੂੰ ਇੱਕ ਵਿਲਾ ਵਿਲੇ 'ਚ 4 ਰੂਮ ਹੈ ਅਤੇ ਅੰਦਰ ਚੱਲਦੇ ਹਾਂ ਹੁਣ ਲਾਸਟ ਕਮਰੇ ਵੱਲ ਭਾਜੀ ਇਹ ਲਾਸਟ ਰੂਮ ਹੈ ਨਾ ਇੱਥੋਂ ਦਾ 4 ਹੀ ਰੂਮ ਹੈ ਹੈ ਨਾ ਬਹੁਤ ਵਧੀਆ ਭਾਜੀ ਅੱਛਾ ਉੱਪਰ ਭਾਜੀ ਕੀ ਹਿਸਾਬ ਦਾ ਵਾ ਉੱਪਰ ਸਰ ਉੱਪਰ ਵੀ ਬੈੱਡ ਲੱਗਿਆ ਹੋਇਆ ਸਰ ਅੱਛਾ ਅੱਛਾ ਉੱਪਰ ਵੀ ਲੱਗਾ ਚੜ ਕੇ ਦੇਖਣੇ ਆ ਉਹ ਆ ਬਹੁਤ ਸੋਹਣਾ ਬਣਾਇਆ ਤਾ ਯਾਰ ਪੌੜੀ ਵੀ ਪੱਕੀ ਹੈਗੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ ਅਤੇ ਇੱਧਰਲੀ ਸਾਈਡ ਡਰੈਸਿੰਗ ਏਰੀਆ ਰੂਮ ਕਿੰਨਾ ਪਿਆਰਾ ਹਰ ਇੱਕ ਰੂਮ 'ਚ ਐਲ ਈ ਡੀ ਲੱਗੀ ਆ ਫਰਿੱਜ ਲੱਗੇ ਆ ਅਤੇ ਬਹੁਤ ਹੀ ਸੋਹਣਾ ਡੈਕੋਰੇਟ ਕੀਤਾ ਹੈਗਾ ਵਾ ਅਤੇ ਬਹੁਤ ਹੀ ਵਧੀਆ ਵਾਈਬ ਹੈ ਇੱਥੋਂ ਦੀ ਬਾਹਰ ਵਾਲੀ ਸਾਈਡ ਤੋਂ ਲੁੱਕ ਤੁਸੀਂ ਦੇਖ ਰਹੇ ਹੋ ਕਿੰਨੀ ਵਧੀਆ ਲੁੱਕ ਹੈਗੀ ਆ ਡੈਕੋਰੇਟ ਪੂਰਾ ਕੀਤਾ ਹੋਇਆ ਵਾ ਇਹੋ ਜਿਹਾ ਮਾਹੌਲ ਮਿਲ ਜੇ ਹੈ ਨਾ ਅਤੇ ਫਿਰ ਹੋਰ ਚਾਹੀਦਾ ਵੀ ਕੀ ਹੁੰਦਾ ਬੰਦੇ ਨੂੰ ਪ੍ਰਾਈਵੇਟ ਵਿਲਾ ਤਾਂ ਹੈ ਹੀ ਆ ਉਹਦੇ ਨਾਲ ਇੱਥੇ ਪਾਰਟੀਜ਼ ਵਗੈਰਾ ਲਈ ਵੀ ਮੈਨੂੰ ਲੱਗਦਾ ਸਾਰਾ ਅਰੇਂਜਮੈਂਟ ਹੈਗਾ ਵਾ ਭਾਜੀ ਹੈਗੇ ਨੇ ਇੱਥੇ ਭਾਜੀ ਨਾਲ ਗੱਲਬਾਤ ਕਰਦੇ ਆ ਠੀਕ ਹੈ ਜੀ ਇਹ ਨੇ ਭਾਜੀ ਇੱਥੇ ਹੁੰਦੇ ਨੇ ਹੋਰ ਭਾਈ ਕੀ ਹਾਲ ਚਾਲ ਆ ਠੀਕ ਹੈ ਸਰ ਤੁਸੀਂ ਸੁਣਾਓ ਕੀ ਨਾਮ ਆ ਭਾਈ ਆਪਣਾ ਤੇਰਾ ਨਾਮ ਸਰ ਗੌਰਵ ਗੌਰਵ ਠੀਕ ਹੈ ਭਾਜੀ ਭਾਜੀ ਥੋੜ੍ਹਾ ਜਿਹਾ ਸਾਨੂੰ ਨਾ ਇਸ ਬਾਰੇ ਦੱਸੋ ਕਿ ਇੱਥੇ ਬੁਕਿੰਗ ਵਗੈਰਾ ਕਰਵਾਉਣੀ ਹੋਵੇ ਅਤੇ ਜਾਂ ਕੋਈ ਓਕੇਸ਼ਨ ਸੈਲੀਬ੍ਰੇਟ ਜਿੱਦਾਂ ਕਰਨਾ ਹੋਵੇ ਤਾਂ ਕਿੱਦਾਂ ਮਤਲਬ ਕਿ ਕਿੱਦਾਂ ਕੰਟੈਕਟ ਭਾਜੀ ਨੂੰ ਹੀ ਸਿਰਫ ਕਰ ਸਕਦੇ ਹਾਂ ਮੋਲ ਸਰ ਨੂੰ ਕਰ ਸਕਦੇ ਹੋ ਸਾਨੂੰ ਕਰ ਸਕਦੇ ਹੋ ਤੁਹਾਨੂੰ ਮਤਲਬ ਫਿਰ ਇੱਥੇ ਡਾਇਰੈਕਟ ਆ ਕੇ ਜਾਂ ਇੱਥੋਂ ਦਾ ਨੰਬਰ ਹੈਗਾ ਕੋਈ ਵੀ ਕਰ ਸਕਦੇ ਸਰ ਅੱਛਾ ਇੱਥੋਂ ਦਾ ਨੰਬਰ ਵੀ ਹੈਗਾ ਹਾਂ ਇੱਥੋਂ ਦਾ ਨੰਬਰ ਵੀ ਹੈਗਾ ਚਲੋ ਆਪਾਂ ਇੱਥੋਂ ਦਾ ਨੰਬਰ ਵੀ ਪਾ ਦੇਵਾਂਗੇ ਠੀਕ ਹੈ ਅਤੇ ਗਾਈਜ਼ ਆਪਾਂ ਔਨਲਾਈਨ ਜਿਹੜੀ ਇਹਨਾਂ ਦੀ ਵੈਬਸਾਈਟ ਹੈਗੀ ਆ ਜਾਂ ਜੋ ਵੀ ਇਹਨਾਂ ਦਾ ਲਿੰਕ ਹੋਊਗਾ ਉਹ ਵੀ ਪਾ ਦੇਵਾਂਗੇ ਅਤੇ ਭਾਜੀ ਦਾ ਅਨਮੋਲ ਭਾਜੀ ਦਾ ਨੰਬਰ ਵੀ ਪਾ ਦਾਂਗੇ ਅਤੇ ਇਹਨਾਂ ਦੇ ਇੱਥੋਂ ਦਾ ਨੰਬਰ ਵੀ ਪਾ ਦਾਂਗੇ ਕੀ ਬਣਾਇਆ ਦਾ ਇਹ ਬੋਨਫਾਇਰ ਲਈ ਹੈ ਭਾਜੀ ਬੋਨਫਾਇਰ ਲਗਾ ਕੇ ਅੱਛਾ ਇੱਥੇ ਬੋਨਫਾਇਰ ਲਗਾ ਕੇ ਇੰਜੋਏ ਕਰਦੇ ਇੰਜੋਏ ਕਰਦੇ ਹੈਗੇ ਲੋਕੀ ਹੈ ਨਾ ਵਗੈਰਾ ਸਭ ਕੁਝ ਮਿਊਜ਼ਿਕ ਸਿਸਟਮ ਦੇ ਦਿੰਦੇ ਅਸੀਂ ਕੰਪਲੀਮੈਂਟਰੀ ਸਭ ਬੋਨਫਾਇਰ ਵੀ ਕੰਪਲੀਮੈਂਟਰੀ ਸਾ ਕੰਪਲੀਮੈਂਟਰੀ ਆ ਬੋਨਫਾਇਰ ਵਗੈਰਾ ਇਹਦੇ ਕੋਈ ਚਾਰजेस ਨਹੀਂ ਹੈਗੇ ਮਿਊਜ਼ਿਕ ਕੋਈ ਐਕਸਟਰਾ ਚਾਰਜ ਨਹੀਂ ਇੱਥੇ ਮਤਲਬ ਕਿ ਫੈਮਿਲੀ ਆਵੇ ਤੇ ਅਗਰ ਉਹ ਆਪਣਾ ਖਾਣਾ ਖੁਣਾ ਬਣਾਉਣਾ ਚਾਹਵੇ ਤੇ ਫਿਰ ਬਣਾ ਸਕਦੇ ਆਪਣਾ ਕੁਝ ਖਾਣਾ ਵਾਣਾ ਜਾਂ ਫਿਰ ਤੁਸੀਂ ਪ੍ਰੋਵਾਈਡ ਕਰੋਗੇ ਸਾਰਾ ਪੈਸੇ ਦੇ ਸਰ ਅਸੀਂ ਵੀ ਕਰ ਦਿੰਦੇ ਸਭ ਕੁਝ ਖਾਣ ਪੀਣ ਦਾ ਤੇ ਜੇ ਉਹ ਆਪਣਾ ਚਾਹਣ ਬਣਾਉਣਾ ਕੁਝ ਇੱਥੇ ਤੇ ਆਪਣਾ ਵੀ ਸਰ ਬਣਾ ਸਕਦੇ ਮਾੜਾ ਮੋਟਾ ਕੋਈ ਬਾਰਬੀਕਿਊ ਵਗੈਰਾ ਲਗਾ ਕੇ ਕੁਝ ਹਨਾ ਆਪਣਾ ਕੋਈ ਸਿਸਟਮ ਕੈਂਪਿੰਗ ਕੁੰਬਿੰਗ ਵੀ ਕਰ ਸਕਦੇ ਆ ਸਾਈਡ ਤੇ ਹਨਾ ਕੁਝ ਤੇ ਬਹੁਤ ਵਧੀਆ ਤੇ ਭਾਜੀ ਆਪਣੇ ਕੋਲ ਮਤਲਬ ਕਿ ਰੂਮ ਤਾਂ ਮੈਂ ਲਾਗੀ ਸਮੇਂ ਕਿ ਬਹੁਤ ਵਧੀਆ ਹੈਗੇ ਸਾਰੀ ਚੀਜ਼ਾਂ ਹਨਾ ਤੇ ਖਾਣ ਪੀਣ ਦਾ ਆਪਣੇ ਕੋਲ ਸਾਰਾ ਅਰੇਂਜਮੈਂਟ ਹੈਗਾ ਨਾ ਜੀ ਸਰ ਨੌਨ ਵੈਜ ਵੈਜ ਸਨੈਕਸ ਵਗੈਰਾ ਅੱਛਾ ਸਾਰੇ ਉਹ ਮਿਲਦੇ ਹੈਗੇ ਬ੍ਰੇਕਫਾਸਟ ਠੀਕ ਹੈ ਉਹਦੇ 'ਚ ਕੋਈ ਕਮੀ ਨਹੀਂ ਹੈਗੀ ਹੈ ਨਾ ਕੋਈ ਕਮੀ ਨਹੀਂ ਠੀਕ ਹੈ ਅਤੇ ਭਾਈ ਇੱਧਰਲੀ ਸਾਈਡ ਕੀ ਹੈਗਾ ਵਾ ਸਾਰਾ ਲਾਏ ਦਾ
अच्छा खरगोश हो गए बख्तां हो गईयां ठीक है चिड़ियां चुड़ियां ਇਹ ਸੋਹਣੇ ਲੱਗਦੇ ਹਨ ਇਧਰਲੀ ਸਾਈਡ ਠੀਕ ਹੈ ਸਾਡੀ ਦੂਜੀ ਪ੍ਰਾਪਰਟੀ ਵੀ ਬਣ ਰਹੀ ਹੈ 17 ਕਮਰੇ ਦੀ ਉਹ ਵੀ 2-4 5 ਮਹੀਨੇ ਨੂੰ ਅਸੀਂ ਕੰਪਲੀਟ ਕਰ ਰਹੇ ਹਾਂ ਮਤਲਬ ਕਿ ਉਹ ਸੇਮ ਇਦਾਂ ਦਾ ਪ੍ਰੋਜੈਕਟ ਹੋਏਗਾ ਜਿੱਦਾਂ ਦਾ ਇਹ ਬਣੇਗਾ ਸਰ ਥੋੜਾ ਬਹੁਤ ਜਿੱਦਾਂ ਇਹ ਫਾਰਮ ਹਾਊਸ ਹੈਗਾ ਵਾ ਇਸ ਤੋਂ ਵੀ ਵਧੀਆ ਬਣੇਗਾ ਇਸ ਤੋਂ ਵੀ ਵਧੀਆ ਬਣਾਓਗੇ ਤੁਸੀਂ ਉਹਨੂੰ ਉਹ ਕੰਮ ਲੱਗਿਆ ਉਧਰ ਸਿਰ ਬਾਅਦ 6-7 ਮਹੀਨੇ ਨੂੰ ਠੀਕ ਹੈ ਤੇ ਗਾਇਸ ਦੇਖ ਰਹੇ ਹੋ ਇੱਥੇ ਇਸ ਜਗ੍ਹਾ ਤੇ ਪਾਰਟੀ ਵਗੈਰਾ ਹੁੰਦੀ ਹੈਗੀ ਆ ਠੀਕ ਹੈ ਭਾਜੀ ਬਹੁਤ ਵਧੀਆ ਲੱਗਾ ਮਿਲ ਕੇ ਤੁਹਾਨੂੰ ਹਨਾ ਤੁਹਾਡੇ ਕੋਲ ਹੁੱਲੀ ਹੈ ਸਰ ਕੋਈ ਪਾਰਕਿੰਗ ਤੇ ਬਹੁਤ ਜ਼ਿਆਦਾ ਤੁਹਾਡੇ ਕੋਲ ਹਨਾ ਪਾਰਕਿੰਗ ਦੀ ਤੇ ਕੋਈ ਕਮੀ ਨਹੀਂ ਹੈਗੀ ਹਾਂਜੀ ਤੇ ਗਾਇਸ ਹੁਣ ਆਪਾਂ ਯੂਨਾਈਟ ਫਾਰਮ ਪੂਰਾ ਘੁੰਮ ਫਿਰ ਕੇ ਆ ਚੁੱਕੇ ਹੈਗੇ ਆ ਇਹ ਸਾਡੇ ਪਠਾਨਕੋਟ ਜਿਹੜਾ ਯੂਨਾਈਟ ਹੋਟਲ ਹੈਗਾ ਵਾ ਪਠਾਨਕੋਟ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਉਹਨਾਂ ਦਾ ਹੀ ਇਹ ਫਾਰਮ ਹਾਊਸ ਹੈਗਾ ਵਾ ਤੇ 4 ਰੂਮ ਦਾ ਸੈੱਟ ਬਣਾਇਆ ਹੋਇਆ ਇਹਨਾਂ ਨੇ ਪ੍ਰਾਈਵੇਟ ਪ੍ਰਾਪਰਟੀ ਹੈਗੀ ਹੈ ਤੇ ਇੱਕ ਨੇਚਰ ਦੇ ਪੂਰੇ ਵਿਚਕਾਰ ਇਹਨਾਂ ਨੇ ਬਣਾਇਆ ਦਾ ਹੈਗਾ ਜਿੱਥੇ ਕਿ ਸ਼ਹਿਰ ਦੀ ਕੋਈ ਚੀਂਪਾ ਨਹੀਂ ਹੈਗੀ ਕੋਈ ਵੀ ਡਿਸਟਰਬੈਂਸ ਹੈ ਨਹੀਂ ਇੱਥੇ ਤੁਸੀਂ ਬਰਡਸ ਦੀਆਂ ਸੋਹਣੀ ਸੋਹਣੀ ਆਵਾਜ਼ਾਂ ਸੁਣ ਸਕਦੇ ਹੈਗੇ ਹੋ ਪੂਰਾ ਹਨਾ ਮਾਰਨਿੰਗ ਦਾ ਵਿਊ ਇੱਥੇ ਬਹੁਤ ਹੀ ਜ਼ਬਰਦਸਤ ਹੋਊਗਾ ਪੂਰਾ ਠੰਡਾ ਮਾਹੌਲ ਹੈਗਾ ਦੇਖੋ ਘਣਾ ਜੰਗਲ ਹੈਗਾ ਉਹਦੇ ਵਿੱਚ ਇਹ ਪਾਥ ਬਣਾਇਆ ਦਾ ਹੈਗਾ ਇਹ ਵਾਈਲਡ ਲਾਈਫ ਸੈਂਚਰੀ ਦੀ ਜਿਹੜੀ ਗੌਰਮੈਂਟ ਦੀਆਂ ਹੁੰਦੀਆਂ ਉਹ ਇਹਨਾਂ ਨੇ ਪ੍ਰਾਈਵੇਟਲੀ ਇੱਥੇ ਬਹੁਤ ਸੋਹਣਾ ਇਹਨਾਂ ਨੇ ਬਣਾਇਆ ਦਾ ਹੈਗਾ ਸਾਰਾ ਸਿਸਟਮ ਅਤੇ ਹੌਲੀ ਹੌਲੀ ਇਹਨੂੰ ਅਪਗ੍ਰੇਡ ਵੀ ਕਰ ਰਹੇ ਹੈਗੇ ਨੇ ਅਤੇ ਇਹਨਾਂ ਨੇ ਅੱਗੇ ਵੀ ਹੋਰ ਪ੍ਰੋਜੈਕਟ ਇੱਕ ਨਵਾਂ ਲੈ ਕੇ ਆਉਣਾ ਜਿੱਦਾਂ ਭਾਜੀ ਹੋਣਾਂ ਨੇ ਦੱਸਿਆ ਸੀ ਇਹਦੀ ਬੁਕਿੰਗ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ ਵੀ ਜਾ ਸਕਦੇ ਹੈਗੇ ਹੋ ਠੀਕ ਹੈ ਮੈਂ ਉਹ ਵੀ ਲਿੰਕ ਦੇ ਦੂੰਗਾ ਅਤੇ ਭਾਜੀ ਦਾ ਅਨਮੋਲ ਭਾਜੀ ਦਾ ਨੰਬਰ ਵੀ ਡਿਸਪਲੇ ਕਰ ਦੂੰਗਾ ਇਹਦੇ ਉੱਤੇ ਠੀਕ ਹੈ ਜੀ ਅਤੇ ਨਾਲ ਡਿਸਕ੍ਰਿਪਸ਼ਨ 'ਚ ਵੀ ਮੈਂਸ਼ਨ ਕਰ ਦੂੰਗਾ ਪਠਾਨਕੋਟ ਤੋਂ 18 ਕਿਲੋਮੀਟਰ ਦੀ ਲੋਕੇਸ਼ਨ ਹੈਗੀ ਆ ਬਧਾਣੀ ਦਲੋਜੀ ਪਬਲਿਕ ਸਕੂਲ ਕ੍ਰੋਸ ਕਰਕੇ ਤੁਹਾਨੂੰ ਮੈਂ ਵੀਡੀਓ ਦੀ ਇੰਟਰੋ ਦੇ ਵਿੱਚ ਹੀ ਦੱਸ ਦਿੱਤਾ ਹੈਗਾ ਸੀ ਕਿ ਕਿੱਧਰ ਨੂੰ ਟਰਨ ਕਰਨਾ ਹੈਗਾ ਉਹ ਤੁਹਾਨੂੰ ਮੈਂ ਦੱਸਦਾ ਹੈਗਾ ਆਪਾਂ ਸਿੱਧੇ ਦਲੋਜੀ ਵੱਲ ਨੂੰ ਨਹੀਂ ਜਾਣਾ ਹੈਗਾ ਰਾਈਟ ਹੈਂਡ ਸਾਈਡ ਟਰਨ ਹੁੰਦਾ ਹੈਗਾ ਵਾ ਰਸਤਾ ਉੱਧਰ ਜਾਣਾ ਹੈਗਾ ਵਾ ਬਾਕੀ ਟਾਈਮਿੰਗ ਦਾ ਕੋਈ ਇਸ਼ੂ ਨਹੀਂ ਹੈਗਾ ਜਦੋਂ ਵੀ ਆਉਣਾ ਫੋਨ ਕਰਕੇ ਆਉਣਾ ਹੈਗਾ ਵਾ ਬਾਕੀ ਫੂਡ ਸਾਰਿਆਂ ਨੂੰ ਪ੍ਰੋਵਾਈਡ ਕੀਤਾ ਜਾਏਗਾ ਅਤੇ ਬੋਨ ਫਾਇਰ ਦਾ ਬੜਾ ਵਧੀਆ ਇੱਥੇ ਸਿਸਟਮ ਹੈਗਾ ਵਾ ਤੁਸੀਂ ਇੱਥੇ ਬੁਕਿੰਗ ਕਰਾ ਸਕਦੇ ਹੈਗੇ ਕੋਈ ਪਾਰਟੀ ਹੋਵੇ ਕੋਈ ਫੰਕਸ਼ਨ ਹੋਵੇ ਕਿਸੇ ਵੀ ਤਰੀਕੇ ਦੀ ਹਨਾ ਅਤੇ ਇੰਜੋਇਮੈਂਟ ਕਰ ਸਕਦੇ ਹੈਗੇ ਉਹ ਅਤੇ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ ਤੁਹਾਨੂੰ ਵਧੀਆ ਲੱਗਾ ਨਹੀਂ ਬਹੁਤ ਵਧੀਆ ਲੱਗਿਆ ਭਾਜੀ ਬਹੁਤ ਵਧੀਆ ਲੱਗਾ ਅਤੇ ਚਲੋ ਇੱਦਾਂ ਹੀ ਤੁਹਾਨੂੰ ਵੀਡੀਓ ਮਿਲਦੀ ਰਹੇਗੀ ਸਾਡੇ ਯੂਟਿਊਬ ਚੈਨਲ ਦੇ ਉੱਤੇ ਹੋਪ ਕਰਦਾ ਤੁਹਾਨੂੰ ਇਹ ਵੀ ਵੀਡੀਓ ਵਧੀਆ ਲੱਗੀ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਲਾਈਕ ਕਰਨਾ ਅਤੇ ਮੇਕ ਸ਼ੋਰ ਕਰਨਾ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲੈਣਾ ਉਹਦਾ ਫਾਇਦਾ ਤੁਹਾਨੂੰ ਪਤਾ ਹੈ ਜਦੋਂ ਵੀ ਮੈਂ ਆਪਣੀ ਨਵੀਂ ਵੀਡੀਓ ਪਾਵਾਂਗਾ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜੂਗੀ ਚਲੋ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਵੀਡੀਓ ਦੇ ਨਾਲ ਟਿਲ ਦੈਨ ਟੇਕ ਕੇਅਰ ਬਾਏ ਬਾਏ ਚੰਗਾ ਫਿਰ ਅਗਲੀ ਵਾਰੀ